सतगुरु महाराज जी के प्रजंड छोटे साहबजादे बाबा जोरावर सिंह बाबा फतेह सिंह जी उन्हां दा इतिहास ते कल दे लंगर भी समूह संगतां वालों उन्हां दी याद विच होणगे। समूह संगतां दे चरणां च बेनती है कि आप ऐतवार वाले दिन कल वक्त तो वक्त गुरुद्वारा साहब हाजरियां भर के हरजा सरवण करके लंगर तैयार करके लंगर छका के अपना जीवन सफला करिए। आओ कुछ समय वास्ते भाई साहब जी पासों गुर इतिहास विचार सरवण करिए। वाहिगुरु जी का खालसा वाहिगुरु जी की फतह। वाहिगुरु साहिब सदका इस पावन पवित्र अस्थान तो हुणे ही आप जीयां ने भाई कुलदीप सिंह जी पासों सोधा रह रास साहिब की पावन बाणी का जाप बड़े प्यार दे नाल सरवण किया है। समा है इस पावन पवित्र अस्थान तो चल रहे शहीदी पंद्रवाड़े के संबंध अंदर इतिहास की लड़ीवार विचार दा। आओ कुछ समय लई गुर इतिहास दे नाल मन बिरतियां नूं एकाग्र करदिया होया जुड़ना करिए जी। विचारां दी आरंभता तो पहलां साहिब कमाल बादशाह दरवेश सरबंसदानी पिता धन धन गुरु गोबिंद सिंह पातशाह जी द्वारा बख्शिश कीती हुई फतेह नाल समुची संगत रसना पवित्र करो। सारे गज के बुलाओ फतेह। वाहिगुरु जी का खालसा वाहिगुरु जी की फतेह। दास ने कल दे दीवाना विच भी जो ये शहीदी पंद्रवाड़ा चल रहा है सिख इतिहास का
उस दे पिछोकड़ बारे आप जी नाल विचार कीती सी कि किवें गुरु नानक पातशाह दे घर ने जदों भी मनुखता दे उत्ते कहर होया या जदों भी किसी ने सच नूं खत्म करन दी कोशिश कीती गुरु नानक दे घर ने जिथे उस सच दे पहरा देंदियां होइयां आवाज उठाई उत्थे मनुखता दे भले दे लई भी महान कार्ज कीते ने। धन गुरु तेग बहादुर पातशाह दी शहादत उपरंत एक ऐसे पंथ दी साजना गुरु गोबिंद सिंह पातशाह ने कीती जिस पंथ नूं अपना सरूप ही नहीं दिता सगो ऐसी मर्यादा विच जीवन दा ढंग भी सिखाया जिस मर्यादा दे विच चल करके जीव संसार विच भी अपनी विलखण दिख दा पहरेदार बनिया सगो उन्हां माड़े राहां तो टुट करके सच दे राह दा पांधी भी गुरदेव ने सानू बनाउणा कीता। इत्थों तक भी सानू ये गल समझाई गई कि रहत प्यारी मुझको सिख प्यारा ना है। मैनू रहत विच रहना नियम विच रहना बहुत प्यारा है क्योंकि नियम तो परे हो जाना जिथे वह सिखी तो परे हो जाने उत्थे सिख कहाउणा भी उस दे लायक नहीं। जदों तुसी गुरबाणी नूं भी पढ़दे हो ते उस विच भी सिख उन्हूं आखिया जांदा है जिहड़ा गुरु दे हुकम दे विच अपने जीवन नूं तोरना आरंभ कर देवे। बाणी दा अमोलक वचन है सो सिख सखा बंधप है भाई जे गुर के भाणे विच आवे अपने भाणे जो चले भाई विछड़ चोटां खावे। जेड़ा अपनी मर्जी अनुसार चले अपने गुरु दे हुक्म तो टुट के चले वो फिर सिख नहीं होंदा सगो विछड़ करके चोटां खाण वाला तो वह बन जांदा है। पर असल सिख ते प्यारा वह है जेड़ा गुरु दे हुक्म दे अनुसार अपने जीवन दे निर्वाह की कोशिश करता है। गुरु गोबिंद सिंह पातशाह जिथे सच ते पहरा दे रहे हैं उत्थे दूजे पासे औरंगजेब मनुखता दे उत्ते कहर ढा रहे हैं। 1702 दे विच उन्हें अपने जरनैलों की एक मीटिंग कीती है ते मीटिंग करके उस अंदर अपने जरनैलों नूं संबोधन करदिआं उन्हें एक गल आखी कहन लग्या हुण तक मैं गुरु गोबिंद सिंह पातशाह नूं पकड़न लई बड़े उपराले कीते पर सारे उपराले जिहड़े ने उह सफल नहीं असफल होए। कोई भी गुरु गोबिंद सिंह पातशाह नूं पकड़ नहीं पाया। मेरे को एडे वड्डे वड्डे जरनैल थोड़े विचों कोई होवे जिहड़ा गुरु गोबिंद सिंह पातशाह नूं जिंदा जां मुर्दा पकड़ के लिया ये 1702 की घटना है। जदों उस जरनैलों के इकट्ठ विचों एक जरनैल उठता है जिहदा नां है सैद खां। वह सैद खां कहन लग्या औरंगजेब बादशाह नूं कि बादशाह मैनू तुसी फौज दिओ मैं आनंदपुर के मालक नूं जिंदा जां मुर्दा पकड़ के लियावां। औरंगजेब बड़ा खुश होया उन्हें मन भाउंदी जिहड़ी फौज सी वह सैद खां नूं दित्ती है। सैद खां दिल्ली तो तुरिया आनंदपुर साहब की पावन धरती वल नूं हले अध विचकार संढोरा नगर आउंदे राह विच
इस संडौरे नगर विच सैद खान की भैन रही जिहदा ना है नसीरा ते पीर बुद्धू शाह की धर्म पत्नी है ते सैद खान की भैन है। यह जांदा जांदा अपनी भैन को रुकिया ते रुक करके इन्हें एक ताना मारिया अपनी भैन नू कहन लग्या भैने मैं राह विच जांदा तेनू मिलन आया सां पर जदो मैं तेनू तकिया तू उदी बाणी गा रही है जिनू मैं पकड़न तुरिया। मैं तेरे नाल भी वादा करदा कि जदो मैं वापस आवांगा ना उदो मेरे कोल या तां जिंदा या मुरदा जिदी तू बाणी पढ़दी है मैं उहनू पकड़ के लियाऊंगा। नसीरा बड़ी हैरान होई उहदा भरा इह की कर रहा है। सैद खां इह गल कह के चला गया पर नसीरा ने एक बेनती की गुरु चरणा विच कि सच्चे पातशाह एक पासे एक तुहाडी श्रद्धालु का प्यार है एक पासे एक भैन का भी प्यार है कृपा करो मेरा भरा हंकार का भरिया आ रहा है पर एहो जी सवली निगाह करो कि हंकार टुट जाए तो थोड़ा ही होके रह जाए। कहन लगे सैद खां इधरों तुरिया हो आनंदपुर साहब की धरती ते पहुंचदा है। इतिहास कहिंदे तीन दिन जंग हुंदी रही जदों चौथा दिन होया ते चौथे दिन यह ऐलान करदा है बड़ी उच्ची जिही आवाज देंदे कि गुरु गोबिंद सिंह पातशाह क्यों तुसी आपस विच सिपाहियां नूं मरवा रहे मेरा झगड़ा तुहाडे नाल है तुसी मेरे नाल दो हाथ करो मैं तुहानू पकड़न आया। जदों इन्हें ललकार के कहा जरनैल सी ते दीन दुनी दे वाली धन गुरु गोबिंद सिंह पातशाह सामने आए जदों गुरु के दर्शन करदा है जदों गुरु नू सामने तकदा है इन्ना क अंदर इहदा पिंगल गया जिहड़ा हंकार लेके तुरिया सी सारा हंकार ही चकना चूर हो गया। इहदे हत्थां विच्चों शास्त्र छुट गए एक घोड़े तो थले उतरिया ते गुरु के चरणां विच झुक के नमस्कार करके हाथ जोड़ के कहिंदा सच्चे पातशाह मैं तुरिया सी तैनू पकड़न जिंदा जां मुरदा पर सतगुरु तेरे दर्शन करके मैं ही पकड़िया गया। एक पासे भैण दी अरदास सी दूजे पासे गुरु दी कृपा सी कि ये सैद खां आनंदपुर दा ही होके रह गया। हुण इन्हें आनंदपुर साहिब तो एक पत्र लिखिया है औरंगजेब इन्हें उस पत्र विच लिखिया सी ये औरंगजेब जेड़े आनंदपुर नाल तू हाथ पाउणा चाहुंदा है मत्था लाउणा चाहुंदा है ये आनंदपुर दी धरती नाल मत्था ना ला गुरु नाल मत्था ना लाई क्योंकि इत्थे मत्था टेकण वाला परवान है मत्था लाउण वाला कदे भी परवान भी नहीं होया ते जित भी नहीं सके। इन्हें एक पत्र लिखिया सी जदों पत्र दिल्ली पहुंचिया सी ना औरंगजेब अंदरों लोहा लाखा हो गया सी कि किड्डा वड्डा जरनैल में भेजिया गुरु नूं पकड़न वह भी गुरु दे ही होके रह गया। यह 1702 की घटना है। उस तो बाद औरंगजेब ने 22 धार के पहाड़ी राजे हैं ते अपने जिहड़े नवाब सी लाहौर का सरहंद का मलेरकोटले का
ਇਹਨਾਂ ਨਵਾਬਾਂ ਦੇ ਨਾਲ ਇੱਕ ਮੀਟਿੰਗ ਹੋਰ ਕੀਤੀ ਤਾਂ ਕਿ ਆਨੰਦਪੁਰ ਨੂੰ ਤਕੜਾ ਘੇਰਾ ਪਾ ਕੇ ਗੁਰੂ ਨੂੰ ਪਕੜਿਆ ਜਾ ਸਕੇ। ਤੇ ਇਤਿਹਾਸ ਕਹਿੰਦਾ ਕਿ 22 ਧਾਰ ਦੇ ਪਹਾੜੀ ਰਾਜਿਆਂ ਦੀਆਂ ਫੌਜਾਂ ਤੇ ਇਹਨਾਂ ਰਿਆਸਤਾਂ ਦੀਆਂ ਫੌਜਾਂ ਨੇ ਰਲ ਕਰਕੇ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਇੱਕ ਵੱਡਾ ਘੇਰਾ ਪਾਇਆ। ਔਰ ਇਹ ਘੇਰਾ ਇੱਕ ਦਿਨ ਦਾ ਨਹੀਂ, ਲਗਭਗ 7 ਮਹੀਨਿਆਂ ਦਾ ਇਹ ਲੰਬਾ ਘੇਰਾ ਹੈ, ਜਿਸ ਘੇਰੇ ਦੇ ਅੰਦਰ ਗੁਰੂ ਸਾਹਿਬਾਨ ਤੇ ਗੁਰੂ ਦਾ ਪਰਿਵਾਰ ਤੇ ਗੁਰੂ ਦੇ ਸਿੰਘ ਜਿਹੜੇ ਨੇ ਉਹ ਇਸ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਲੱਖਾਂ ਦੇ ਘੇਰੇ ਵਿੱਚ ਘਿਰੇ ਹੋਣ ਦੇ ਬਾਵਜੂਦ ਮੇਰੇ ਸਤਿਗੁਰੂ ਦਾ ਪਰਿਵਾਰ, ਸਤਿਗੁਰੂ ਤੇ ਸਿੰਘ ਬੜੇ ਚੜ੍ਹਦੀ ਕਲਾ ਵਿੱਚ ਨੇ ਔਰ ਇਹ ਗੱਲ ਹਿਰਦੇ ਵਿੱਚ ਵਸਾ ਕੇ ਬੈਠੇ ਨੇ ਕਿ ਜੇਕਰ ਅੱਜ ਇਹ ਦੁੱਖ ਦੀ ਘੜੀ ਆਈ ਹੈ ਇਹ ਵੀ ਉਸ ਮਾਲਕ ਦੇ ਹੁਕਮ ਦੇ ਅੰਦਰ ਹੈ। ਕਿਉਂਕਿ ਜਿਹੜਾ ਸਿੱਖ ਰੋਜ਼ ਪੜ੍ਹਦਾ ਹੋਵੇ ਨਾ ਕਿ ਵਾਹਿਗੁਰੂ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਉਹ ਫਿਰ ਕਦੇ ਵੀ ਉਸ ਹੁਕਮ ਤੋਂ ਦੂਰ ਨਹੀਂ ਜਾਂਦਾ, ਟੁੱਟਦਾ ਨਹੀਂ। ਉਹ ਉਸ ਰੱਬ ਦੇ ਹੁਕਮੀ ਦੇ ਹੁਕਮ ਨੂੰ ਪ੍ਰਵਾਨ ਕਰਕੇ ਜੀਂਦਾ ਹੈ। 7 ਮਹੀਨਿਆਂ ਦੇ ਘੇਰੇ ਨੂੰ ਆਪਾਂ ਮਹਿਸੂਸ ਕਰਕੇ ਵੇਖੋ, ਜਦੋਂ ਅੰਦਰ ਭੋਜਨ ਦਾ ਇੱਕ ਟੁੱਕ ਵੀ ਨਹੀਂ ਸੀ ਬਚਿਆ, ਜਦੋਂ ਅੰਦਰ ਦਰਖਤਾਂ ਦੇ ਛਿੱਲੜ ਤੇ ਪੱਤੇ ਖਾ ਕੇ ਵੀ ਸਿੰਘਾਂ ਨੇ ਗੁਜ਼ਾਰੇ ਕੀਤੇ। ਪਰ ਧਿਆਨ ਕਰਿਓ, ਕਈ ਸਿੰਘ ਉਸ ਵੇਲਿਆਂ ਵਿੱਚ ਸ਼ਹੀਦੀਆਂ ਵੀ ਪ੍ਰਾਪਤ ਕਰ ਗਏ, ਕਈਆਂ ਨੂੰ ਮੌਤ ਵੀ ਆਈ, ਕਈਆਂ ਦੇ ਜੀਵਨ ਵਿੱਚ ਤਨ ਨੂੰ ਬਿਮਾਰ ਵੀ ਲੱਗੀ, ਪਰ ਉਸ 7 ਮਹੀਨਿਆਂ ਦੇ ਘੇਰਿਆਂ ਵਿੱਚ ਵੀ ਕੋਈ ਉਹਨਾਂ ਨੂੰ ਡੁਲਾ ਨਹੀਂ ਸਕੀ, ਕੋਈ ਉਹ ਘਬਰਾਏ ਨਹੀਂ, ਸਗੋਂ ਅੰਦਰ ਦ੍ਰਿੜਤਾ ਦੇ ਨਾਲ ਪਰਮਾਤਮਾ ਦੀ ਯਾਦ ਵਿੱਚ, ਰੱਬੀ ਬਾਣੀ ਵਿੱਚ ਜੁੜ ਕੇ ਉਹਨਾਂ ਨੇ ਇਸ ਸਮੇਂ ਨੂੰ ਕੱਢਿਆ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹੋ ਨਾ ਜੀ, ਤੇ ਸਾਨੂੰ ਹਰ ਇੱਕ ਸ਼ਬਦ ਰੱਬੀ ਭਾਣੇ ਵਿੱਚ ਜਿਉਣ ਦੀ ਗੱਲ ਸਿਖਾਉਂਦਾ ਹੈ। ਜੇ ਜਪਜੀ ਸਾਹਿਬ ਪੜ੍ਹਦੇ ਹੋ ਜਿੱਥੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਦਾ ਉਪਦੇਸ਼ ਹੈ, ਉੱਥੇ ਅੱਗੇ ਚੱਲ ਕੇ ਸਤਿਗੁਰੂ ਇਹ ਵੀ ਕਹਿੰਦੇ ਨੇ, ਜੋ ਤੁਦ ਭਾਵੈ ਸਾਈ ਭਰੀ ਕਾ, ਤੂੰ ਸਦਾ ਸਲਾਮਤ ਨਿਰੰਕਾਰ। ਉੱਥੇ ਬਾਣੀ ਇਹ ਵੀ ਕਹਿੰਦੀ ਹੈ ਕਿ ਜੇਕਰ ਵਾਹਿਗੁਰੂ ਭੋਜਨ ਦਿੱਤਾ ਇਹ ਵੀ ਦਾਤ ਹੈ, ਜੇ ਕੱਲ ਨੂੰ ਭੁੱਖ ਦਿੱਤੀ ਹੈ ਤੇ ਇਹ ਵੀ ਤੇਰੀ ਦਾਤ ਹੈ। ਕੇਤਿਆਂ ਦੁੱਖ ਭੁੱਖ ਸਦ ਮਾਰ, ਇਹ ਪੈਦਾਤ ਤੇਰੀ ਦਾਤਾਰ। ਹੁਣ ਕਿੰਨੀ ਚੜ੍ਹਦੀ ਕਲਾ ਵਿੱਚ ਹੋਣਗੇ ਉਹ ਸਿੰਘ, ਉਹ ਗੁਰੂ ਕਾ ਪਰਿਵਾਰ ਤੇ ਸਤਿਗੁਰੂ ਆਪ, ਜਿਹੜੇ ਉਸ ਘੇਰੇ ਵਿੱਚ ਬੈਠ ਕਰਕੇ ਵੀ ਰੱਬੀ ਪਿਆਰ ਵਿੱਚ ਭਿੱਜ ਕੇ ਉਹਦੇ ਪਹਾੜੇ ਨੂੰ ਮਿੱਠਾ ਕਰਕੇ ਮੰਨਦੇ। 7 ਮਹੀਨਿਆਂ ਦਾ ਘੇਰਾ, ਜਦੋਂ 7 ਮਹੀਨਿਆਂ ਦੇ ਘੇਰੇ ਤੋਂ ਬਾਅਦ ਵੀ ਸਤਿਗੁਰੂ ਨੂੰ ਨਾ ਪਕੜ ਸਕੇ, ਹੁਣ ਇਹਨਾਂ ਨੇ ਧਰਮ ਦਾ ਸਹਾਰਾ ਲਿਆ, ਆਪਣੇ ਆਪਣੇ ਧਰਮਾਂ ਦੇ ਗ੍ਰੰਥਾਂ ਤੇ ਚਿੰਨ੍ਹਾਂ ਦੀਆਂ ਕਸਮਾਂ ਖਾਧੀਆਂ ਨੇ ਤੇ ਕਸਮਾਂ ਖਾ ਕੇ ਕਿਹਾ, ਸਤਿਗੁਰੂ ਤੁਸੀਂ ਕਿਲ੍ਹਾ ਛੱਡ ਦਿਓ, ਆਨੰਦਪੁਰ ਛੱਡ ਦਿਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਕਹਾਂਗੇ। ਜਦੋਂ ਤੁਸੀਂ ਜਫ਼ਰਨਾਮਾ ਕਿਤੇ ਪੜ੍ਹੋ ਨਾ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਜਿੱਤ ਦੀ ਚਿੱਠੀ ਵਿੱਚ ਔਰੰਗਜ਼ੇਬ ਨੂੰ ਇੱਕ ਗੱਲ ਆਖੀ ਹੈ, ਕਹਿਣ ਲੱਗੇ, ਔਰੰਗਜ਼ੇਬ ਤੂੰ ਕਹਿੰਦਾ ਵੀ ਮੈਂ ਬਹੁਤ ਵੱਡਾ ਧਰਮੀ ਹਾਂ, 5 ਵਕਤ ਦਾ ਨਵਾਜ਼ੀ ਹਾਂ, ਤੇ ਆਪਣੀ ਮਿਹਨਤ ਦੇ ਨਾਲ ਮੈਂ ਟੋਪੀਆਂ ਬਣਾ ਕੇ ਵੇਚ ਕੇ ਗੁਜ਼ਾਰਾ ਕਰਦਾ ਖਾਂਦਾ,
ਪਰ ਉਸ ਵੇਲੇ ਤੇਰਾ ਧਰਮ ਕਿੱਥੇ ਗਿਆ ਜਦੋਂ ਤੂੰ ਧਾਰਮਿਕ ਚਿੰਨਾਂ ਦੀਆਂ ਕਸਮਾਂ ਖਾ ਕੇ ਇਹ ਗੱਲ ਕਹਿੰਦਾ ਸੀ ਵੀ ਆਨੰਦਪੁਰ ਛੱਡ ਦਿਓ, ਕੁਝ ਨਹੀਂ ਕਹਾਂਗੇ, ਅਸੀਂ ਧਰਮ ਦਾ ਸਤਿਕਾਰ ਕੀਤਾ, ਅਸੀਂ ਧਰਮ ਸਤਿਕਾਰ ਕਰਕੇ ਆਨੰਦਪੁਰ ਛੱਡਿਆ, ਪਰ ਤੁਸੀਂ ਜਿਹੜੇ ਧਰਮ ਨੂੰ ਮੰਨਦੇ ਉਹਨਾਂ ਧਰਮਾਂ ਦੇ ਚਿੰਨਾਂ ਦੀਆਂ ਕਸਮਾਂ ਤੋੜ ਕੇ ਹਮਲਾ ਕਰ ਰਹੇ, ਇਹ ਮਹਿਸੂਸ ਕਰੋ ਵੀ ਧਰਮੀ ਹੈ ਕੌਣ। ਧਰਮੀ ਉਹ ਨੇ ਜਿਹੜੇ ਕਸਮਾਂ ਖਾ ਕੇ ਕਸਮਾਂ ਤੋੜਦੇ ਹੋ, ਤੇ ਧਰਮੀ ਉਹ ਨੇ ਜਿਹੜੇ ਧਰਮੀ ਚਿੰਨਾਂ ਦਾ ਸਤਿਕਾਰ ਕਰਦੇ ਆ ਆਨੰਦਪੁਰ ਸਾਹਿਬ ਨੂੰ ਛੱਡ ਰਹੇ ਹੋ। ਹੁਣ ਮੇਰੇ ਸਤਿਗੁਰੂ ਨੇ 6-7 ਪੋਹ ਦੀ ਵਿਚਕਾਰਲੀ ਰਾਤ ਨੂੰ ਆਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ 1704 ਦੇ ਵਿੱਚ ਛੱਡਣਾ ਕੀਤਾ। ਅੱਧੀ ਰਾਤ ਦਾ ਸਮੇਂ ਜਦੋਂ ਕੀਰਤਪੁਰ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਆਈਏ, ਉੱਥੇ ਇੱਕ ਨਗਰ ਹੈ ਨਿਰਮੋਹ, ਉਸ ਨਿਰਮੋਹ ਦੀ ਧਰਤੀ ਤੇ ਪਹੁੰਚੇ ਨੇ। ਪਿੱਛੋਂ ਇਹ ਪਤਾ ਚੱਲਿਆ ਕਿ ਜਿਹਨਾਂ ਕਸਮਾਂ ਖਾਧੀਆਂ ਤੋੜ ਕੇ ਹਮਲਾ ਕਰ ਰਹੇ, ਸਤਿਗੁਰੂ ਜੀ ਨੇ ਉੱਥੇ ਸੂਰਮਤਾਈ ਦੀ ਤਰ੍ਹਾਂ ਡਟ ਕੇ ਮੁਕਾਬਲਾ ਕਰਨ ਦਾ ਇੱਕ ਫੈਸਲਾ ਕੀਤਾ। ਸ਼ਾਹੀ ਟਿੱਬੀ ਦੇ ਉੱਤੇ ਭਾਈ ਉਦੇ ਸਿੰਘ ਜੀ ਦੀ ਸੇਵਾ ਲਾਈ, ਜਿਹਨੂੰ ਅੱਜ ਤੁਸੀਂ ਸ਼ਾਹੀ ਟਿੱਬੀ ਕਹਿੰਦੇ ਹੋ, ਇਹਦਾ ਪਹਿਲੇ ਨਾਂ ਸ਼ਾਹੀ ਟਿੱਬੀ ਹੈ। ਇੱਥੇ ਦੋ ਟਿੱਬੀਆਂ ਆਪਸ ਵਿੱਚ ਮਿਲਦੀਆਂ ਸਨ ਤੇ ਇਹਦੇ ਵਿਚਕਾਰ ਰਾਹ ਸੀ, ਜਿਸ ਰਾਹ ਵਿੱਚ ਇੰਨਾ ਅੰਧੇਰਾ ਹੋਣਾ ਕਿ ਦਿਨੇ ਵੀ ਅੱਧੀ ਰਾਤ ਦਾ ਸਮਾਂ ਨਜ਼ਰ ਆਉਂਦਾ ਸੀ। ਇੱਥੇ ਗੁਰੂ ਗੋਬਿੰਦ ਸਿੰਘ ਨੇ ਭਾਈ ਉਦੇ ਸਿੰਘ ਦੀ ਸੇਵਾ ਲਾਈ। ਝੱਖੀਆਂ ਦੀ ਜੂਹ ਅੰਦਰ ਭਾਈ ਜੀਵਨ ਸਿੰਘ, ਜਿਹੜੇ ਭਾਈ ਜੇਤੇ ਤੋਂ ਭਾਈ ਜੀਵਨ ਸਿੰਘ ਬਣੇ ਨੇ, ਉਹਨਾਂ ਦੀ ਸੇਵਾ ਲਾਉਂਦੇ ਨੇ ਤੇ ਨਾਲ ਇਸ ਜੰਗ ਦੇ ਮੈਦਾਨ ਵਿੱਚ ਮਾਈ ਭਿੱਖਾ, ਕਿਉਂਕਿ ਜਿਹੜੀ ਔਰਤ ਨੂੰ ਦੁਨੀਆਂ ਨੇ ਨਕਾਰਿਆ ਸੀ, ਗੁਰੂ ਨਾਨਕ ਦੇ ਘਰ ਨੇ ਉਹਨੂੰ ਬਰਾਬਰ ਤਾਈ ਦਾ ਦਰਜਾ ਦਿੱਤਾ। ਤੁਸੀਂ ਹੈਰਾਨ ਹੋਵੋ ਕੋਈ ਮਾਣ ਕਰੋਗੇ ਕਿ ਇਸ ਜੰਗ ਦੇ ਮੈਦਾਨ ਵਿੱਚ ਆਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਜਿੱਥੇ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਨੇ ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਦੇ ਭਰਾ ਨੇ ਜਿਨ੍ਹਾਂ ਨੇ ਮਸਤ ਹਾਥੀ ਦਾ ਮੁਕਾਬਲਾ ਕੀਤਾ, ਭਾਈ ਉਦੇ ਸਿੰਘ ਇਹ ਪਹਿਲਾ ਸ਼ਹੀਦ ਹੈ ਆਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸੇ ਦੇ ਕਿਨਾਰੇ ਦਾ। ਉੱਥੇ ਭਾਈ ਜੈਤਾ ਰੰਘਰੇਟੇ ਗੁਰੂ ਕੇ ਬੇਟੇ, ਇਹ ਉਸ ਝੱਖੀਆਂ ਦੀ ਜੂਹ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਉੱਥੇ ਭਾਈ ਆਲਮ ਸਿੰਘ ਦੀ ਧਰਮ ਪਤਨੀ ਮਾਈ ਭਿੱਖਾ, ਇਹ ਉਹ ਬੀਬੀ ਹੈ ਉਹ ਗੁਰੂ ਨਾਨਕ ਦੇ ਘਰ ਦੀ ਮਹਾਨ ਗੁਰਸਿੱਖ ਮਾਤਾ ਹੈ, ਜਿਹੜੀ ਜੰਗ ਦੇ ਮੈਦਾਨ ਵਿੱਚ ਲੜਦੀ ਵੀ ਹੈ, ਜੂਝਦੀ ਵੀ ਹੈ, ਤੇ ਉਸ ਝੱਖੀਆਂ ਦੀ ਜੂਹ ਦੇ ਅੰਦਰ ਸ਼ਹਾਦਤ ਵੀ ਪ੍ਰਾਪਤ ਕਰਦੀ। ਸਾਧ ਸੰਗਤ ਇੱਕ ਪਾਸੇ ਜੰਗ ਦਾ ਮੈਦਾਨ ਹੈ ਤੇ ਇੱਕ ਪਾਸੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਰਸੇ ਦੇ ਕਿਨਾਰੇ ਤੇ ਬੈਠ ਕਰਕੇ ਉਹ ਸਮਾਂ ਆਇਆ ਜਦੋਂ ਇੱਕ ਪਹਿਰ ਰਾਤ ਰਹਿੰਦੀ, ਗੁਰੂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਦੇ ਨਾਲ ਜੁੜਦਾ ਹੈ। ਜਦੋਂ ਸਤਿਗੁਰੂ ਉਹ ਗੁਰਸਿੱਖ ਦੀ ਤਰ੍ਹਾਂ, ਜਿਹਨੂੰ ਗੁਰੂ ਰਾਮਦਾਸ ਜੀ ਦਾ ਮੁਬਾਰਕ ਬਚਨ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰਨਾਵੇ ਦੇ ਬਚਨਾਂ ਅਨੁਸਾਰ ਗੁਰੂ ਆਪਣਾ ਅੰਮ੍ਰਿਤ ਵੇਲਾ ਸਾਂਭਦੇ। ਸਾਧ ਸੰਗਤ ਮੇਰੇ ਕੋਲ ਸਮਾਂ ਨਹੀਂ, ਮੈਂ ਸਮਾਪਤੀ ਕਰਾਂ, ਪਰ ਇੱਕ ਗੱਲ ਚੇਤੇ ਰੱਖਿਓ, ਗੁਰ ਇਤਿਹਾਸ ਕਹਿੰਦਾ ਕਿ ਗੁਰੂ ਤਿੰਨ ਦੁਸ਼ਮਣਾਂ ਚ ਘਿਰਿਆ ਹੋਇਆ। ਪਹਿਲਾ ਦੁਸ਼ਮਣ ਹੈ ਉਹ ਪੋਹ ਦੀਆਂ ਲੰਬੀਆਂ ਤੇ ਠੰਡੀਆਂ ਰਾਤਾਂ, ਦੂਜੇ ਦੁਸ਼ਮਣ ਹੈ ਕਸਮਾਂ ਤੋੜ ਕੇ ਹਮਲਾ ਕਰਨ ਵਾਲੇ,
ਤੇ ਤੀਜਾ ਦੁਸ਼ਮਣ ਹੈ ਬਰਸਾਤ ਕਰਕੇ ਆਈ ਹੋਈ ਸਰਸਾ ਦੀ ਨਦੀ ਹੜ੍ਹ ਦੇ ਵਿੱਚ। ਇਹਨਾਂ ਤਿੰਨਾਂ ਦੁਸ਼ਮਣਾਂ ਚ ਘਿਰਿਆ ਵੀ ਮੇਰਾ ਗੁਰੂ ਅੰਮ੍ਰਿਤ ਵੇਲਾ ਨਹੀਂ ਛੱਡਦਾ, ਬਾਣੀ ਨਾਲੋਂ ਨਹੀਂ ਟੁੱਟਦਾ, ਸਗੋਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ। ਔਰ ਸਾਨੂੰ ਇਹ ਗੱਲ ਸਮਝਾਉਂਦੇ ਨੇ ਗੁਰਸਿੱਖਾ, ਜਿਤਨਾ ਮਰਜ਼ੀ ਔਕੜ ਦਾ ਸਮਾਂ ਆ ਜਾਏ, ਦੁੱਖ ਦਾ ਸਮਾਂ ਆ ਜਾਏ, ਪਰ ਸਿੱਖ ਆਪਣਾ ਅੰਮ੍ਰਿਤ ਵੇਲਾ ਨਹੀਂ ਤਿਆਗਦਾ। ਉਹ ਨਾਮ ਬਾਣੀ ਨਾਲ ਆਪਣੇ ਜੀਵਨ ਨੂੰ ਨਹੀਂ ਤੋੜਦਾ, ਸਗੋਂ ਇਹਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਚੜ੍ਹਦੀ ਕਲਾ ਵਿੱਚ ਰੱਖਦਾ। ਸਾਧ ਸੰਗਤ ਆਓ, ਜਿੱਥੇ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰ ਰਹੇ ਨੇ। ਕੱਲ ਦੇ ਐਤਵਾਰ ਦੇ ਦੀਵਾਨਾਂ ਵਿੱਚ ਵੀ ਆਪਾਂ ਉਹਨਾਂ ਨੂੰ ਚੇਤੇ ਕਰਨਾ। ਕੋਸ਼ਿਸ਼ ਕਰਾਂਗੇ ਇਸੇ ਲੜੀ ਨੂੰ ਆਪਾਂ ਅੱਗੇ ਲੈ ਕੇ ਚੱਲੀਏ, ਇੱਕ ਇੱਕ ਗੱਲ ਇਤਿਹਾਸ ਦੀ ਅਸੀਂ ਸਮਝ ਸਕੀਏ। ਜੋ ਉਹਨਾਂ ਨੇ ਸਾਨੂੰ ਜੀਵਨ ਵਿੱਚੋਂ ਸਿਧਾਂਤ ਦਿੱਤੇ ਨੇ, ਉਹਨਾਂ ਸਿਧਾਂਤਾਂ ਨਾਲ ਜੁੜ ਸਕੀਏ ਜੀ। ਉਸੇ ਘੜੀ ਦੇ ਵਿੱਚ ਅੱਜ ਚਾਰ ਸਾਹਿਬਜ਼ਾਦਿਆਂ ਦੀ ਧਾਰਮਿਕ ਫਿਲਮ ਵੀ ਦਿਖਾਈ ਜਾ ਰਹੀ ਹੈ। ਇਹ ਇਕੱਲਾ ਦਿਖਾਉਣ ਤੱਕ ਹੀ ਨਾ ਰਹੇ, ਸਾਡੇ ਅੰਦਰ ਇੱਕ ਪ੍ਰਭਾਵ ਪਵੇ ਕਿ ਅਸੀਂ ਆਪ ਵੀ ਆਪਣੇ ਬੱਚਿਆਂ ਨੂੰ ਵੀ ਗੁਰਸਿੱਖੀ ਦੇ ਸਿਧਾਂਤ ਨਾਲ ਜੋੜੀਏ, ਬਾਣੀ ਤੇ ਬਾਣੀ ਦੇ ਧਾਰਨੀ ਬਣਾਈਏ, ਉਹਨਾਂ ਦੇ ਜੀਵਨ ਨੂੰ ਗੁਰੂ ਨਾਲ ਜੋੜ ਕੇ ਸਮਰਪਿਤ ਕਰੀਏ, ਤਾਂ ਕਿ ਸਾਡੇ ਮਨਾਏ ਹੋਏ ਸ਼ਹੀਦੀ ਦਿਹਾੜੇ ਸਾਡੇ ਵੀ ਸਫਲ ਹੋਣ ਤੇ ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਗੁਰਸਿੱਖੀ ਨਾਲ ਜੁੜ ਸਕਣ ਜੀ। ਸਤਿਗੁਰੂ ਕਿਰਪਾ ਕਰਨ, ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਨੂੰ ਸੰਗਤ ਬਖਸ਼ਣ ਯੋਗ ਹੈ, ਬਖਸ਼ਦੇ ਹੋ ਦਿਓ ਅਸੀਸ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।